गुरु प्यारी साध संगत जी, सत श्री अकाल। मैं सूबा बलजीत सिंह मानसा पंजाब तो। आओ एक बारी रसना पवित्र करिए, उस रहवर सतगुरु सर्व कला समर्थ सतगुरु जी याद करते हैं। गज के आखो धन धन श्री सतगुरु जगजीत सिंह सच्चे पातशाह। सतगुरु जगजीत सिंह सच्चे पातशाह जी ने जिथे सारी लुकाई ते बड़िया ही बख्शिशा कीतिया ने, उत्थे साडे परिवार ते ही बड़िया बेअंत बख्शिशा पातशाह जी ने कीतिया ने। उदे विचों मैं एक बख्शिश का जिक्र करना चाहवागा आप जी नाल। सत्संग जी, सन 1997 की गल है, असी बोर कराउन लगे। हालांकि असी हर साल तकरीबन 2-3 बोर कराने पैली दे विच ते पानी चंगा ना निकलना। उहदा कारण ही सी वी साढ़े नेड़े नेड़े सारे तकरीबन कपाह ते नरमे की ही खेती हुंदी सी जां कणक बीजदी सी। ते उह समां सी कणक तकरीबन पक्कण वाली आई हुई सी ते एक दो पानी कणक नूं लगने सन। ते उदों सानूं बहुत जल्दबाजी च मिस्त्री मिल गया ते मैं पिता जी नूं आख्या, मैं पिता जी बोर कराउन लगे हाँ ते मिस्त्री मिल गया, कल नूं समान चुक के लिआउणा ते आपां बोर कराउन लगे हाँ। ते पिता जी ने आख्या भी बेटा तैनूं आख्या सी आपां ना सचिवाह कोल अर्ज करके ते फिर आपां बोर लाउणा, उहनां तों टक्क लवा के ते टाइम लै के ते सचपा है कृपा करना अपने भी चंगा पानी निकल आए। तो वह जल्दबाजी मैं क्या पिता जी हुण कणक सुक जाएगी तो इनू पानी लाने बहुत जरूरी, नहर का पानी पूरा नहीं आ रहा, इस करके असी जल्दबाजी के पिता जी कहते चलो ला लो बोर। असी वह जो बोर लाया तो वह बोर का पानी असी जो कि कोई भी बोर कराते जो असी वह पानी जाके महकमे खेतीबाड़ी महकमे चैक करवा जाते। तो इस बार भी पिता जी जो चैक करा गए तो उन्होंने चैक करके आख्या, ज्ञानी जी ये पानी बहुत माड़ा है, फसल में लायो ना, ये जमीन खड़ जाएगी, बहुत ज़्यादा माड़ा पानी है। तो जो पिता जी ने आके सानू दसिया तो मैं क्या पिता जी फसल हुण पानी तो लाना पैना नहीं, सुक जाएगी फसल, थोड़ा थोड़ा पानी असी नहर के रला के वह लाते रहे। तो सब बनया इस तरह ही, नरमा बीजन का टाइम आया तो सानू किते किते लाउणा पिया। उदों लगातार साडा ना दिन रात 2 दिन बोर चलता रहा। तो एक दिन रात नूं 9 बजे बोर बैठ गया, बोर बंद हो गया। तो असी रात नूं तकरीबन 10-11 बजे घर आए तो मैं पिता जी नूं आख्या, पिता जी बोर बह गया तो असी बंद करके सारा कुछ आ गए हाँ, तो बोर आपां नूं हुण जल्दी एक होर करना पैना तां कि हुण नवीं फसल की बिजाई होनी है नरमे कपाह की। तो नहर का पानी बंद होया हुआ पूरा नहीं आ रहा, इसलिए मैं मिस्त्री भी पूछ लिया, मिस्त्री कहिंदा परसों का समा दिंदा भी मैं बोर लाउण लग जाऊंगा। तो असी रात नूं गल्लां करदे विराज गए हाँ। तो जदों मैं सवेरे उठ के वेख्या, पिता जी ने मैनूं उठाया 4 बजे, तो पिता जी तैयार सन जदों मैं वेख्या। वह कहिंदे बलजीत मैं सचपाह कोल अर्ज करन चलिया भैणी साहब, तो मैं अज ही मुड़न की कोशिश करांगा, तो नहीं मैं सुबह आ जाऊंगा, तो आप सचपाह को अर्ज करते हैं जी कृपा कर आ के टक ला दें तो अपने इधर इलाके तरजे चंगा पानी निकल आए तो अपने फसल चंकी हो लग जाए। तो सचपाह को अर्ज करना पिता जी चले गए सुबह सुबह। तो मेरे को शाम को आया 5-6 बजे फोन, घर के फोन सन उदो, तो घर फोन आया पिता जी का भी मैं अज लेट हो गया ते तुसी मिस्त्री पुछ लो ते समान लै आओ, सवेरे आपां बोर लाउणा है। मैं ठीक है पिता जी सत वचन। ते पिता जी ने सुबह तकरीबन 10-11 बजे पिता जी आ गए ते असी ट्रैक्टर ते खेत नूं जांदिआं ही पिता जी ने फिर मैनूं सारी हिस्टरी सुनाई। पिता जी कहिंदे वी मैं जदों श्री भैणी साहब गया ते जांदिआं दुपहरे तों बाद सचपाह दे दर्शन होए ते मैं कोठी जा के जदों होर भी संगत आई सी अरजां करन ते मैं भी बह गया। तो हर बार जदों मैं भी जाता देखता सच पातशाह जी पिता जी नूं बालेकियां वाले जथेदार कह के बुलाउंदे सी, क्योंकि साडा पाकिस्तान च पिंड बालेके सी सियालकोट जिले च। तो सच पातशाह ने आखना कहिंदे सच पातशाह ने आख्या भी आ जथेदार बालेकियां ला किवें आया। तो कहिंदे जदों मैं जाके अर्ज करी पातशाह जी आप जी की कृपा ना मरले उत्थे चंगे बन गए ने मानसा एरिए मालवे दे एरिए, तो कृपा करो हुण पानी चंगा बन जाए तो फसल चंगी लगन लग जाए। तो असी
ਉਹਨਾਂ ਨੂੰ ਅਰਜ ਸਚਪਾ ਕੋਲ ਅਰਜ ਕਰੀ ਪਿਤਾ ਜੀ ਨੇ ਵੀ ਆਪ ਜੀ ਕਿਰਪਾ ਕਰੋ ਜਾ ਕੇ ਦੌਰਾ ਕਿਸੇ ਦਿਨ ਵੀ ਤੁਹਾਡਾ ਹੋਵੇ ਅਤੇ ਜਾ ਕੇ ਟੱਕ ਲਾ ਕੇ ਅਤੇ ਆਪ ਜੀ ਕਿਰਪਾ ਕਰੋ ਸਾਡਾ ਪਾਣੀ ਚੰਗਾ ਨਿਕਲਣ ਲੱਗ ਜੇ। ਅਤੇ ਅੱਗੋਂ ਪਿਤਾ ਜੀ ਕਹਿੰਦੇ ਸਚਪਾਹਿਆਂ ਨੇ ਹੁਕਮ ਕਰਿਆ ਵੀ ਜਹੇਦਾਰਾ ਜਿੱਥੇ ਪਹਿਲਾਂ ਜਦੋਂ ਸਾਰੀ ਹਿਸਟਰੀ ਪਿਤਾ ਜੀ ਨੇ ਦੱਸੀ ਵੀ ਇਸ ਤਰ੍ਹਾਂ ਕਰਕੇ ਬੋਰ ਸਾਡੇ ਬਹੁਤ ਮਾੜੇ ਪਾਣੀ ਐਸ ਵੀ ਐਲਕੀ ਵੀ ਬਹੁਤ ਮਾੜਾ ਪਾਣੀ ਨਿਕਲਿਆ ਅਤੇ ਸਚਪਾਹਿਆਂ ਨੇ ਹੁਕਮ ਕਰਿਆ ਵੀ ਜਹੇਦਾਰਾ ਉਦੋਂ 100 ਫੁੱਟ ਉਰਾਂ ਕਰਕੇ ਵੇਖ ਲਓ ਕੋਈ ਨਹੀਂ ਸਚਪਾਹਿਆ ਕਿਰਪਾ ਕਰਨਗੇ। ਜਦੋਂ ਇੰਨਾ ਕਹਿਤਾ ਫਿਰ ਸਚਪਾਤਸ਼ਾਹ ਕੋਲ ਕੋਈ ਪਿਤਾ ਜੀ ਕਹਿੰਦੇ ਮੈਂ ਅਰਜ ਨਹੀਂ ਕਰੀ ਅਤੇ ਮੈਂ ਉਹ ਫਿਰ ਤੁਹਾਨੂੰ ਫੋਨ ਕਰਤਾ 5 ਵਜੇ ਵੀ ਕੱਲ੍ਹ ਨੂੰ ਮਿਸਤਰੀ ਪੁੱਛ ਲਓ। ਹਾਲਾਂਕਿ ਅਸੀਂ ਜਿਹੜਾ ਇਹ ਬੋਰ ਪਹਿਲਾਂ ਵਾਲਾ ਕਰਿਆ ਸੀ ਉਹ ਬਿਲਕੁਲ ਜਿੱਥੇ ਜ਼ਮੀਨ ਜਾ ਕੇ ਖਤਮ ਹੋ ਜਾਂਦੀ ਹੈ ਲਾਸਟ 'ਤੇ ਜਾ ਕੇ ਕਰਿਆ ਸੀ, ਹਾਲਾਂਕਿ ਉਹ ਸਾਰੀ ਜ਼ਮੀਨ ਉਰੇ ਤੋਂ ਬੋਰ ਕਰਦੇ ਕਰਦੇ ਅਸੀਂ ਬਿਲਕੁਲ ਲਾਸਟ 'ਤੇ ਚਲੇ ਗਏ ਜਿੱਥੇ ਜ਼ਮੀਨ ਸਾਡੀ ਖਤਮ ਹੋ ਜਾਂਦੀ ਹੈ। ਸਚਪਾਹਿਆਂ ਦਾ ਹੁਕਮ ਵੀ ਹੋਇਆ ਵੀ 100 ਫੁੱਟ ਉਰਾਂ ਕਰਕੇ ਵੇਖ ਲਓ ਸਚਪਾਹਿਆਂ ਕਿਰਪਾ ਕਰਨਗੇ। ਅਤੇ ਫਿਰ ਪਿਤਾ ਜੀ ਨੇ ਆ ਕੇ ਜਦੋਂ ਮੈਨੂੰ ਸਾਰੀ ਟਰੈਕਟਰ 'ਤੇ ਜਾਂਦਾ ਹਿਸਟਰੀ ਦੱਸੀ, ਫਿਰ ਜਾ ਕੇ ਪਿਤਾ ਜੀ ਨੇ ਫੀਤਾ ਲੈ ਕੇ ਗਏ ਸਨ ਅਤੇ ਉੱਥੇ ਜਾ ਕੇ ਮਿਣ ਕੇ ਜਦੋਂ ਦੱਸਿਆ ਵੀ ਇੱਥੇ ਟੱਕ ਪਿਤਾ ਜੀ ਨੇ ਆਪ ਲਾਇਆ ਅਤੇ ਫਿਰ ਅਰਦਾਸ ਕਰਕੇ ਅਸੀਂ ਬੋਰ ਜਦੋਂ ਸ਼ੁਰੂ ਕਰਨ ਲੱਗੇ ਅਤੇ ਮੈਨੂੰ ਮੇਰੇ ਸੀਰੀ ਸੀ ਜਿਹੜੇ ਨੌਕਰ ਉਹ ਕਹਿਣ ਲੱਗ ਗਏ, ਕਹਿੰਦੇ ਬਾਈ ਜੀ ਤੁਸੀਂ ਕਹੋ ਗਿਆਨੀ ਜੀ ਨੂੰ ਅਤੇ ਵੀ ਇੱਥੇ ਤਾਂ ਆਪਾਂ ਹੁਣੀ ਹਜੇ ਕਰਕੇ ਹਟੇ ਹਾਂ ਅਤੇ ਆਪਾਂ ਤਕਰੀਬਨ 5-6 ਕਿੱਲੇ ਹੋਰ ਉਰੇ ਆ ਕੇ ਬੋਰ ਕਰੀਏ ਨਹਿਰ ਦੇ ਨਾਲ ਅਤੇ ਉੱਥੇ ਪਾਣੀ ਚੰਗਾ ਨਿਕਲ ਗਿਆ, ਉੱਥੇ ਆਪਾਂ ਪਹਿਲਾਂ ਕਰਿਆ ਨਹੀਂ। ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਜਿਵੇਂ ਪਿਤਾ ਜੀ ਆਉਂਦੇ ਨੇ ਤੁਸੀਂ ਚੁੱਪ ਕਰਕੇ ਉਵੇਂ ਹੀ ਕਰੀ ਚਲੋ ਅਤੇ ਤੁਸੀਂ ਨਾ ਇਸ ਗੱਲ 'ਚ ਧਿਆਨ ਦਿਓ। ਉਹ ਕਹਿੰਦੇ ਠੀਕ ਹੈ ਜੀ। ਅਤੇ ਅਸੀਂ ਬੋਰ ਕਰਨ ਲੱਗ ਗਏ ਜੀ ਅਤੇ ਤਕਰੀਬਨ 2 ਦਿਨਾਂ ਦੇ ਵਿੱਚ ਬੋਰ ਹੋ ਗਿਆ ਜੀ। 3ਜੇ ਦਿਨ ਅਸੀਂ ਬੋਰ ਚਲਾਇਆ ਅਤੇ ਪਾਣੀ ਪੀਣ ਨੂੰ ਬੜਾ ਮਿੱਠਾ ਅਤੇ ਠੰਡਾ, ਪਾਣੀ ਪੀਣ ਨੂੰ ਪਹਿਲਾਂ ਵਾਲਾ ਵੀ ਸਹੀ ਸੀ, ਹਾਲਾਂਕਿ ਉਹ ਜਦੋਂ ਟੈਸਟ ਰਿਪੋਰਟ ਕਰਾਈ ਉਹ ਬਹੁਤ ਮਾੜਾ ਨਿਕਲਿਆ। ਅਤੇ ਇਹਦੀ ਜਦੋਂ ਫਿਰ ਟੈਸਟ ਰਿਪੋਰਟ ਕਰਾਉਣ ਪਿਤਾ ਜੀ ਅਗਲੇ ਦਿਨ ਲੈ ਕੇ ਗਏ ਅਤੇ ਉਹਨਾਂ ਨੇ ਸ਼ਾਮ ਨੂੰ ਪਿਤਾ ਜੀ ਸਾਰਾ ਦਿਨ ਉੱਥੇ ਬੁਢਲਾਡੇ ਕੰਮ ਕਰਕੇ ਸ਼ਾਮ ਨੂੰ ਜਦੋਂ ਰਿਪੋਰਟ ਲੈਣ ਗਏ ਉਹ ਕਹਿਣਾ, ਗਿਆਨੀ ਜੀ ਤੁਸੀਂ ਆਹ ਪਾਣੀ ਨਹਿਰ ਦਾ ਹੀ ਭਰ ਲਿਆਇਓ। ਪਿਤਾ ਜੀ ਕਹਿੰਦੇ ਨਹੀਂ ਮੈਂ ਨਹਿਰ ਦਾ ਕਿਉਂ ਲਿਆਂਗਾ, ਇਹ ਬੋਰ ਦਾ ਪਾਣੀ ਆ। ਕਹਿੰਦੇ ਜੀ 1 ਨੰਬਰ ਪਾਣੀ ਆ, ਉਹਨਾਂ ਨੇ ਰਿਪੋਰਟ ਬਣਾ ਕੇ ਦਿੱਤੀ। ਅਤੇ ਪਿਤਾ ਜੀ ਉੱਥੋਂ ਹੀ ਲੱਡੂ ਵਗੈਰਾ ਮਿਠਾਈ ਵਗੈਰਾ ਲੈ ਕੇ ਘਰ ਜਦੋਂ ਆਏ ਸ਼ਾਮ ਨੂੰ ਬੜਾ ਅਸੀਂ ਖੁਸ਼ ਹੋਏ, ਸਾਰਾ ਪਰਿਵਾਰ ਵੀ, ਐਡੀ ਕਿਰਪਾ ਕਰੀ ਸੱਚੇ ਪਾਤਸ਼ਾਹ ਨੇ। ਅਤੇ ਜਿੱਥੇ ਅਸੀਂ ਪੀਣ ਵਾਸਤੇ ਵੀ ਪਾਣੀ ਤਕਰੀਬਨ 2-2 ਕਿਲੋਮੀਟਰ ਤੋਂ ਲੈ ਕੇ ਆਉਂਦੇ ਸੀ ਅਤੇ ਉੱਥੇ ਖੇਤ ਦੇ ਵਿੱਚ ਆਪਣੇ ਹੀ ਚੰਗਾ ਬੋਰ ਲੱਗਿਆ ਸੀ, ਉਹਨੂੰ ਪੱਕਾ ਖੂਹ ਬਣਾਇਆ ਉਹਦਾ ਜੀ ਅਤੇ ਉਹਦੇ ਡਿੱਗੀ ਬਣਾਈ। ਹਾਲਾਂਕਿ ਪਹਿਲਾਂ ਵੀ ਤਕਰੀਬਨ 15-20 ਬੋਰ ਮੇਰੀ ਹੋਸ਼ ਦੇ ਵਿੱਚ ਹੀ ਅਸੀਂ ਕੀਤੇ ਸੀ, ਕਿਸੇ ਦਾ ਪਾਣੀ ਚੰਗਾ ਨਹੀਂ ਸੀ ਨਿਕਲਦਾ, ਕਈ ਵਾਰੀ ਕੋਈ ਬੈਠ ਜਾਂਦਾ ਜਾਂ ਬਹੁਤਾ ਮਾੜਾ ਹੁੰਦਾ ਸੀ, ਬੰਦ ਕਰ ਦਿੰਦੇ ਉਹਨੂੰ। ਪਰ ਉਹ ਸੱਚੇ ਪਾਤਸ਼ਾਹ ਦੀ ਕਿਰਪਾ, ਐਡੀ ਬਖਸ਼ਿਸ਼ ਕਰੀ ਉਹਨਾਂ ਨੇ, ਉਹਨਾਂ ਦੇ ਬਚਨਾਂ 'ਚ ਹੀ ਐਡੀ ਤਾਕਤ ਸੀ ਵੀ ਉਹ ਕੁਛ ਵੀ ਕਰ ਸਕਦੇ ਸੀ। ਫਿਰ ਉਹ ਦੇਖੋ ਤੁਸੀਂ ਸਾਡੇ ਮਨ ਦੇ ਵਿੱਚ ਲਾਲਚ ਆ ਗਿਆ। ਫਿਰ 2 ਕੁ ਮਹੀਨਿਆਂ ਦੇ ਬਾਅਦ ਉਹੀ ਮਿਸਤਰੀ ਹੈ ਜਿਹੜਾ ਉਹ ਸਾਡੇ ਇੱਕ ਹੋਰ ਗੁਆਂਢ 'ਚ ਬੋਰ ਕਰ ਰਿਹਾ ਸੀ ਅਤੇ ਉਹਨੇ ਮੈਨੂੰ ਆਖਿਆ ਵੀ ਦੱਸੋ ਹੋਰ ਕਰਨਾ, ਬੋਰ ਇੱਕ ਹੋਰ ਕਰ ਦਿੰਦੇ ਹਾਂ ਵੀ ਇੰਨਾ ਤੁਹਾਨੂੰ ਸਰਦਾ ਨਹੀਂ ਹੈਗਾ। ਮੈਂ ਕਿਹਾ ਵੀ ਉੱਥੇ ਹੀ ਆਪਾਂ ਇੱਕ ਬੋਰ ਹੋਰ ਕਰਦੇ ਹਾਂ। ਅਤੇ ਉਹ ਕਹਿੰਦਾ ਵੀ ਮੈਂ ਇਹ ਬੋਰ ਕਰਕੇ ਅਤੇ ਪਰਸੋਂ ਵਿਹਲਾ ਹੋ ਜਾਵਾਂਗਾ ਅਤੇ ਦੇਖ ਲਓ ਜੇ ਕਰਾਉਣਾ ਤਾਂ ਇੱਥੇ ਕਰਾ ਦਾਂਗੇ। ਮੈਂ ਰਾਤ ਨੂੰ ਪਿਤਾ ਜੀ ਨਾਲ ਗੱਲ ਕਰੀ, ਉਹ ਕਹਿੰਦੇ ਵੀ ਦੇਖ ਲਓ ਕਰਾ ਲਓ ਹੋਰ ਕਰਾ ਲਓ ਬੋਰ ਉਹਦੇ ਕੋਲ ਹੀ। ਅਸੀਂ ਉਸ ਤੋਂ ਤਕਰੀਬਨ 30 ਕੁ ਫੁੱਟ ਹੋਰ ਸਾਈਡ 'ਤੇ ਹੋ ਕੇ ਅਤੇ ਬੋਰ ਕਰਨ ਲੱਗ ਗਏ ਵੀ ਇੱਥੇ ਪਾਣੀ ਚਲੋ 3 ਇੰਚੀ ਇਹਦਾ ਹੈਗਾ, 3 ਉਹਦਾ ਹੋ ਜਾਏਗਾ, 6 ਇੰਚੀ ਪਾਣੀ ਨਾਲ ਵਧੀਆ ਗੁਜ਼ਾਰਾ ਹੋਈ ਜਾਏਗਾ, ਨਾਲ ਨਹਿਰ ਦਾ ਪਾਣੀ ਹੈ। ਅਤੇ ਅਸੀਂ ਉਹ ਜਦੋਂ ਬੋਰ ਕਰਿਆ ਅਤੇ ਜਦੋਂ ਉਹਦਾ ਪਾਣੀ ਚੈੱਕ ਕਰਾਉਣ ਗਏ ਉਹਦੀ ਬਿਲਕੁਲ ਉਲਟ ਪੁਜੀਸ਼ਨ, ਉਹ ਫਿਰ ਉਸੇ ਤਰ੍ਹਾਂ ਹੀ ਮਹਿਕਮੇ ਵਾਲਿਆਂ ਨੇ 3 ਨੰਬਰ ਉਹਨੂੰ ਘੋਸ਼ਿਤ ਕਰਤਾ ਵੀ ਇਹ ਪਾਣੀ ਲਾਉਣ ਦੇ ਯੋਗ ਨਹੀਂ, ਨਹਿਰ ਦੇ ਵਿੱਚ ਰਲਾ ਕੇ ਇਹਨੂੰ ਮਾੜਾ ਮੋਟਾ ਕਿਤੇ ਯੂਜ ਕਰ ਸਕਦੇ ਹੋ। ਅਤੇ ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਸੀ ਅਤੇ ਸਾਨੂੰ ਸਮਝ ਜਦੋਂ ਲੱਗੀ ਸਾਰਿਆਂ ਨੂੰ ਹੀ। ਅਤੇ ਹੁਣ ਸੱਚੇ ਪਾਤਸ਼ਾਹ ਦੀ ਕਿਰਪਾ ਐਡੀ ਹੈ, ਐਡੀ ਬਖਸ਼ਿਸ਼ ਹੈ ਵੀ ਹੌਲੀ ਹੌਲੀ ਉੱਥੇ ਪਾਣੀ ਹੁਣ ਸਾਰੇ ਚੰਗੇ ਹੋ ਗਏ ਨੇ। ਪਹਿਲਾਂ ਸਾਡੇ ਆਂਢ ਗੁਆਂਢ 'ਚ ਜਿੱਥੇ ਅਸੀਂ ਬੋਰ ਲਾਇਆ ਸੀ ਉਹਦੇ ਨੇੜੇ ਨੇੜੇ ਹੋਰ ਬੋਰ ਲੱਗੇ ਅਤੇ ਹੁਣ ਸਾਡੀ ਪੈਲੀ ਬਿਲਕੁਲ ਨਹਿਰ ਦੇ ਨਾਲ ਨਾਲ ਸੀ ਅਤੇ ਉਹ ਨਹਿਰ ਦੇ ਨਾਲ ਨਾਲ ਹੁਣ ਪਾਣੀ ਕਿਰਪਾ ਸੱਚੇ ਪਾਤਸ਼ਾਹ ਦੀ ਇੰਨਾ ਚੰਗਾ ਹੋ ਗਿਆ, ਹੁਣ ਅੱਜ ਝੋਨੇ ਲੱਗਦੇ ਨੇ ਅਤੇ ਸੱਚੇ ਪਾਤਸ਼ਾਹ ਦੀਆਂ ਅਪਾਰ ਬਖਸ਼ਿਸ਼ਾਂ ਨੇ ਸਾਰੇ ਹੀ ਪਰਿਵਾਰਾਂ 'ਤੇ ਅਤੇ ਸਾਡੇ 'ਤੇ ਵੀ ਬੇਅੰਤ ਬਖਸ਼ਿਸ਼ਾਂ ਨੇ। ਪਾਕਿਸਤਾਨ ਤੋਂ ਲੈ ਕੇ ਜਦੋਂ ਸੱਚੇ ਪਾਤਸ਼ਾਹ ਕਿਰਪਾ ਕਰੀ, ਸਰਬੂ ਪ੍ਰਤਾਪ ਸਿੰਘ ਜੀ ਨੇ ਉਦੋਂ ਕਿਰਪਾ ਕਰੀ, ਪਿਤਾ ਜੀ ਸਰਬੂ ਪ੍ਰਤਾਪ ਸਿੰਘ ਜੀ ਨਾਲ
ਉਦੋਂ ਮੰਡੀ ਸੰਕੇਤ ਮੰਡੀ ਸਨ ਜਦੋਂ ਇਹ ਹੱਲੇ ਦੇ ਵੇਲੇ 47 ਵੇਲੇ ਅਤੇ ਪਿਤਾ ਜੀ ਨੂੰ ਸਚਪਹਿ ਨੇ ਆਖਿਆ ਵੀ ਜਾਓ ਜਹੇਦਾਰ ਜੀ ਤੁਸੀਂ ਆਪਣਾ ਪਰਿਵਾਰ ਇੱਧਰ ਟਪਾ ਕੇ ਲੈ ਆਓ ਅੰਮ੍ਰਿਤਸਰ ਤੋਂ ਉਰਾਂ ਆ ਜਾਓ ਅਤੇ ਹੋਰਾਂ ਨੂੰ ਵੀ ਸਿੰਘਾਂ ਨੂੰ ਕਹਿ ਦੇਣਾ ਉੱਥੇ ਜਾ ਕੇ ਵੀ ਉਹ ਰਾਵੀ ਤੋਂ ਪਾਰ ਇੱਧਰ ਅੰਮ੍ਰਿਤਸਰ ਵੱਲ ਆ ਜਾਣ ਅਤੇ ਪਿਤਾ ਜੀ ਉੱਥੋਂ ਸੰਕੇਤ ਮੰਡੀ ਤੋਂ ਜਾ ਕੇ ਆਪਣਾ ਸਾਰਾ ਪਰਿਵਾਰ ਲੈ ਕੇ ਰੌਲੇ ਤੋਂ ਪਹਿਲਾਂ ਹੀ ਇੱਧਰ ਆ ਗਏ ਸਨ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਉਰੇ ਤਕਰੀਬਨ ਜਲੰਧਰ ਦੇ ਕੋਲ ਕਰਤਾਰਪੁਰ ਦੇ ਕੋਲ ਇੱਥੇ ਫਿਰ ਭੁਲੱਥ ਅਲਾਟਮੈਂਟ ਹੋਈ ਸੀ ਸਾਨੂੰ ਅਤੇ ਉਸ ਤੋਂ ਬਾਅਦ ਸਚਪਾਹ ਦੀ ਕਿਰਪਾ ਜਿਵੇਂ ਵੀ ਵਰਤੀ ਇੱਥੇ ਸਾਡੇ ਹੋਰ ਪਰਿਵਾਰ ਸਨ ਫਿਰ ਉੱਥੋਂ ਵੇਚ ਕੇ ਜ਼ਮੀਨ ਪਿਤਾ ਜੀ ਨੇ 1960 ਦੇ ਵਿੱਚ ਬੋਹਾ ਲੈ ਲਈ ਸੀ ਅਤੇ ਉਹ ਸਚਪਾਹ ਦੀ ਕਿਰਪਾ ਹੋਈ ਉੱਥੇ ਹੁਣ ਚੰਗੇ ਪਾਣੀ ਨੇ ਝੋਨੇ ਲੱਗਦੇ ਨੇ ਅਤੇ ਹੁਣ ਹਾਜ਼ਰਾ ਹਜ਼ੂਰ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ ਹੈ ਹੁਣ ਅਸੀਂ ਬਿਜ਼ਨਸ ਦੇ ਵਿੱਚ ਹਾਂ ਉਦੋਂ ਅਸੀਂ ਵਾਹੀ ਕਰਦੇ ਸੀ ਅਤੇ ਹਰ ਵਾਰ ਹਜੇ ਤੱਕ ਵੀ ਸਤਿਗੁਰੂ ਦਾ ਪਹਿਰਾ ਸਾਡੇ ਦੇ ਸਿਰ 'ਤੇ ਹੱਥ ਉਹਨਾਂ ਦਾ ਸਦਾ ਹੀ ਬਣਿਆ ਰਹੇ ਸਾਰੀ ਸਾਧ ਸੰਗਤ 'ਤੇ ਬਣਿਆ ਰਹੇ ਸਤਿ ਸ਼੍ਰੀ ਅਕਾਲ ਜੀ।